नमस्कार अदाब 90.8 मेगाहर्ट्ज़ रेडियो राबता ते साडे स्रोतियां दा बहुत बहुत स्वागत है। प्यारे स्रोतियो, असी हर वार कोई ना कोई नवी शख्सियत, तंदुरुस्त शख्सियत तुहाडे नाल रूबरू कराउने आ। और आ हफ्ता जिहड़ा साडा है, एक खास इस करके है क्योंकि असी इंटरनेशनल योगा डे मनाउणा है। 21 जून नूं इंटरनेशनल योगा डे, जिन्हों असी किसी ना किसी तरीके दे नाल इस रूप च देखते हाँ कि भारत बहुत विशाल है, तो सोई योगा पूरी दुनिया के उत्ते भारत का नाम बनाउंदा है, तो भारत योगा का नाम बनाउंदा है। तो अज जिहड़ी शख्सियत साडे नाल ने, वो एक साइकलिस्ट ने, वो एक बिजनेसमैन ने, ते नाल दी नाल मैं ये कहां कि वो एक योगा दे इंस्ट्रक्टर ने, आर्ट ऑफ लिविंग दे नाल जुड़े हुए ने। तो मैं अपने स्टूडियो दे विच बुलाउनी आ मिस्टर रोहित जी नूं। मिस्टर रोहित जी, तुहाडा बहुत बहुत स्वागत है। थैंक यू जी, धन्यवाद। रोहित जी, गल शुरू करते हैं ते गल शुरू करते हैं कि योगा तुहाडी जिंदगी दे विच कदों आया? मेरा जीवन दे विच 2009 दे विच आया सी योगा, जदों तो मेरे माता जी दी डैथ हुई सी। उस तों बाद मैं कुछ अपने आप च फील कर रहा सी कि मैनूं किस चीज़ की जरूरत है जिहड़ी मैनूं सपोर्ट कर सके उस फेस दे विच लाइफ दे। तो मैं आर्ट ऑफ लिविंग दे सुदर्शन क्रिया कीती सी, तो मैनूं बहुत वधिया लगा, उन्हें मैनूं काफ़ी हैल्प किया अपने आप को इस चीज़ तों बाहर कढ़न। जी, थोड़े कहने का मकसद असी ये मतलब लै सकते हैं कि तुसी थोड़े दुख विच सीगे उस वेले और तुहानूं ये लग रहा सीगा कि योगा जिहड़ा है वो थोड़ी बेचैनी नूं दूर कर सकता है। एक्चुअली इहदे विच होर डीप गल है कि वो मेरी लाइफ का एक ऐसा इंसीडेंट सी जिहदे बारे मैनूं कोई एक्सपीरियंस ही नहीं सी कि मैं इहनूं किद्दां हैंडल करना है। बिल्कुल। और ये मेरे हो की गया जी, तो उस चीज़ नूं किद्दां ओवरकम करना, सारी चीज़ नूं बैलेंस करना, और एक नॉलेज दा रोल मैनूं पता लगा कि जिहड़ा नॉलेज है वो की रोल प्ले करदी है लाइफ दे विच। जी, अच्छा रोहित जी, गल करिए जिवें तुसीं कहा कि तुहानूं जदों पता लगा और तुसीं ये योगा सिख्या, बहुत सारे ऐसे भी सानू रोज़मर्रा जिंदगी च तुसीं कह लिए, असीं ये कहिए कि परसनैलिटीज़ मिलदियां ने जिहड़ियां कह देंदियां ने नहीं नहीं योगा इन्ना टाइम ही कित्थे है कि योगा कर लिए, योगा बड़ा स्लो है, पर फिर किते ना किते कदी इस तरह होया कि तुसी उन्हां नूं घेर के योगा वल लै आए हो, तो अज जो बहुत अच्छा योगा कर रहे और टाइम भी है उन्हां कोल। मेरी लाइफ दे विच बहुत लोग आए और मैनूं बहुत अच्छा लगता जदों कोई मुश्किल च होवे तां मैं उहदी हैल्प करन दी कोशिश करदा। मैं एक इंसीडेंस है मेरी लाइफ दा, मैं उदों नवीं नवीं सुदर्शन क्रिया कीती ते योगा दे विच आया सी, तो मेरे एक दोस्त उदों शेयर मार्केट एकदम डाउन हो गई सी, तो उन्हों का एक दिन के 16 लाख का नुकसान हो गया से, तो उन्होंने दूर करने लिए कोई कोई ऑप्शन से, उन्होंने ड्रिंक करता ड्रिंक करके बैठ जाता से, तो मैं उसके को गया, तो मैं उदो आर्ट ऑफ लिविंग के कोर्स का एक चार्ज जोड़ा से 1000 रुपीज़ है जी, तो मैं उसको गया यार, मैं क्या यार कुछ नहीं, मैं कहना मेरा इन्ना नुकसान हो गया, मैं क्या ठीक है यार हूँ 16 लाख हो गया, 1000 रुपया मैंने होर दे तेन, तो यह भी नुकसान हो जूगा तेरा। तो उन्होंने मैं आर्ट ऑफ लिविंग लैके आया, उन्होंने सुदर्शन क्रिया कराया, नॉलेज दे विच लैके आए, तद तो उन्होंने समझ आया कि मैं इस सिचुएशन को किद्दां हैंडल करना है। नॉलेज तुहानू ये दसदी है कि तुसी उस सिचुएशन हुण किद्दां हैंडल करना, जिहड़ा हो गया जी, फिर हुण अज वो बहुत तगड़ा सक्सैसफुल बिजनेसमैन है जी, और उहदा लाइफ बहुत स्मूथ है। रोहित जी, तुसीं जिवें गल कीती कि 16 लाख गवा के ते तुसीं कहे 1000 होर गवा ला, ते कई वारी कुछ ऐसे आपां नूं अपने आले दुआले खास करके जो कोविड की गल करिए उसके बाद ऐसी जनता है कि 1000 रुपया कि उन्होंने तो खाने लिए रोटी भी नहीं, पर कि उन्होंने भी योगा है? हाँ जी, असी योगा करते हैं और जिते कोई अफोर्ड नहीं कर सकता स्पैशली असी उत्थे भी काम करते क्योंकि उन्होंने बहुत ज़्यादा जरूरत है। जेल के भी काम किया, मैं कपूरथला जेल के काम किया है, झुग्गियाँ भी काम किया है, और असी करते आ रहे हैं रेगुलर, और उन्हां वास्ते फ्री है बिल्कुल एक कोर्सेस जी। अच्छा, तुसीं जिक्र कीता जेल दा, कोई फर्क है जदों तुसीं जेल जा के उत्थे उन्हां दा योगा शुरू कराउणा सी, कैसा महसूस हो रहा सीगा? वो भी इंसान ने जी, और उन्हां दे विच भी अच्छी क्वालिटीज़ हैगियां, साडे वर्गे ही इंसान है, पर कई बार माइंड दे विच कोई गल्लां आ जांदियां, एक सिचुएशन नूं हैंडल करन दा तरीका, गुरु जी कहिंदे आ कि एक जिहड़ा बंदा ज्ञान च है उन्हूं गुस्सा आता है पर वह समझदा है और उत्ते एक्ट नहीं कर रिएक्ट नहीं करता, पर जिहड़ा रिएक्ट कर जाता वह क्रिमिनल बन जाता जी, और उस क्रिमिनल नूं जदों असीं मिलते हैं
ਔਰ ਉਹਨਾਂ ਨੂੰ ਜਦੋਂ ਅਸੀਂ ਐਕਸਪੀਰੀਅੰਸ ਕਰਵਾਇਆ ਯੋਗਾ ਦਾ ਜਾਂ ਨੌਲੇਜ ਦੇ ਨਾਲ, ਸਾਰਿਆਂ 'ਚ ਚੇਂਜ ਤਾਂ ਨਹੀਂ ਆਇਆ ਪਰ ਫਿਰ ਵੀ 10% 'ਚ ਤਾਂ ਕਾਫੀ ਜ਼ਿਆਦਾ ਚੇਂਜ ਆਇਆ। ਜਿੰਨਾ ਚੇਂਜ ਆਇਆ ਉਹ ਬਾਹਰ ਆ ਕੇ ਉਹਨਾਂ ਬਹੁਤ ਵਧੀਆ ਕੰਮ ਕੀਤਾ। ਕਈ ਆਰਟ ਆਫ ਲਿਵਿੰਗ ਟੀਚਰਸ ਵੀ ਹੈ ਜਿਹੜੇ ਕਤਲ ਦੇ ਕੇਸ ਦੇ ਵਿੱਚ ਸੀਗੇ ਅੱਜ, ਪਰ ਉਹ ਅੱਜ ਉਹ ਆਰਟ ਆਫ ਲਿਵਿੰਗ ਟੀਚਰ ਹੈ ਜੀ। ਕਿਆ ਬਾਤ ਹੈ। ਔਰ ਰੋਹਿਤ ਜੀ, ਤੁਸੀਂ ਗੱਲ ਕਰਦੇ ਕਿਹਾ ਕਿ ਕਿਤੇ ਨਾ ਕਿਤੇ ਉਹ ਕ੍ਰਿਮੀਨਲ ਬਣ ਜਾਂਦੇ ਆ ਜਦੋਂ ਗੁੱਸਾ ਆ ਗਿਆ ਜਾਂ ਫਿਰ ਗਲਤ ਐਕਸ਼ਨ ਦਾ ਰਿਐਕਸ਼ਨ ਗਲਤ ਹੋ ਗਿਆ। ਕ੍ਰਿਮੀਨਲ ਮਾਈਂਡਸੈਟ ਕੀ, ਕੋਈ ਯੋਗਾ ਦੇ ਐਸੇ ਆਸਨ ਨੇ ਕਿ ਜਿਹੜਾ ਅੰਦਰ ਦਾ ਸ਼ੈਤਾਨ ਹੈ ਉਹਨੂੰ ਖਤਮ ਕੀਤਾ ਜਾ ਸਕੇ? ਨਕਸਲਾਈਟਸ ਦੇਖ ਲਓ ਇੰਡੀਆ ਦੇ, ਉਹਨੂੰ ਖਤਮ ਕਰਨ ਲਈ ਆਰਟ ਆਫ ਲਿਵਿੰਗ ਨੇ ਐਫਰਟਸ ਕੀਤੇ ਔਰ ਕਾਫੀ ਨਕਸਲਾਈਟਸ ਨੂੰ ਚੇਂਜ ਕੀਤਾ। ਕੰਬੋਡੀਆ ਦੇ ਵਿੱਚ ਚੇਂਜ ਕੀਤਾ, ਜਿਹੜੇ ਰੈਵੋਲਿਊਸ਼ਨਰੀ ਸੀਗੇ ਉਹ, ਜਿਹੜੇ ਕਿ ਸਭ ਤੋਂ ਜ਼ਿਆਦਾ ਵਰਲਡ ਦੇ ਹਿੰਸਕ ਹੈ, ਉਹਨਾਂ ਨੇ ਗਾਂਧੀ ਮੂਵਮੈਂਟ ਨੂੰ ਫੋਲੋ ਕੀਤਾ ਬਾਅਦ ਤੋਂ, ਆਰਟ ਆਫ ਲਿਵਿੰਗ ਦੇ ਕੋਰਸ ਤੋਂ ਬਾਅਦ। ਤਾਂ ਹਰ ਸਾਲ J&K ਦੇ ਟੈਰਰਿਸਟ ਸੀਗੇ ਜਿਹੜੇ ਬਹੁਤ A-grade ਦੇ ਟੈਰਰਿਸਟ, ਉਹਨਾਂ ਨੂੰ ਕਨਵਰਟ ਕੀਤਾ। ਤਾਂ ਮੈਮ ਕੁਛ ਨਹੀਂ ਕਹਿੰਦੇ, ਜਦੋਂ ਸੱਚੇ ਮਨ ਨਾਲ ਤੁਸੀਂ ਕੁਛ ਕਰ ਰਹੇ ਹੋ ਨਾ, ਅਗਰ ਤੁਹਾਡੇ ਮਨ 'ਚ ਸੱਚਾਈ ਹੈ ਨਾ, ਤੁਸੀਂ ਸਾਹਮਣੇ ਵਾਲੇ 'ਚ ਵੀ ਚੇਂਜ ਲਿਆ ਸਕਦੇ। ਬਿਲਕੁਲ ਸਹੀ ਗੱਲ ਕੀਤੀ ਜੀ। ਜੇਕਰ ਤੁਸੀਂ ਦਿਲ ਦੇ ਸਾਫ਼ ਹੋ, ਮਨ ਦੇ ਸਾਫ਼ ਹੋ, ਤਾਂ ਤੁਸੀਂ ਬਦਲ ਲਿਆ ਸਕਦੇ ਹੋ, ਬਦਲ ਜਿਹੜਾ ਕਿ ਜ਼ਿੰਦਗੀ ਨੂੰ ਚੰਗੇ ਪਾਸੇ ਲਾ ਦੇਵੇ। ਗੱਲ ਕਰਦੇ ਹਾਂ ਸਾਈਕਲਿੰਗ ਦਾ, ਯੋਗਾ ਅਤੇ ਸਾਈਕਲਿੰਗ ਇਹ ਕੋਂਬੀਨੇਸ਼ਨ ਬਣਿਆ ਕਿਵੇਂ ਹੈ? ਮੈਮ ਮੈਨੂੰ ਇੱਕ ਸ਼ੌਂਕ ਹੈ, ਮੈਨੂੰ ਨਾ ਨੇਚਰ ਨੂੰ ਐਕਸਪਲੋਰ ਕਰਨ ਦਾ ਬਹੁਤ ਸ਼ੌਂਕ ਹੈ। ਮੈਂ ਰਹਿ ਨਹੀਂ ਸਕਦਾ ਨੇਚਰ ਤੋਂ ਬਿਨਾਂ। ਜਦੋਂ ਵੀ ਮੈਨੂੰ ਟਾਈਮ ਲੱਗਦਾ, ਮੈਂ ਅਗਰ ਮੇਰੇ ਕੋਲ ਬਿਜ਼ਨਸ ਤੋਂ ਟਾਈਮ ਲੱਗਦਾ ਤਾਂ ਮੈਂ ਬਾਹਰ ਨਿਕਲ ਜਾਂਦਾ। ਤਾਂ ਸਾਈਕਲ ਇੱਕ ਐਸਾ ਵਹੀਕਲ ਹੈ ਜਿਹੜਾ ਨਾ ਤਾਂ ਜ਼ਿਆਦਾ ਫਾਸਟ ਜਾਂਦਾ ਅਤੇ ਨਾ ਹੀ ਬਿਲਕੁਲ ਸਲੋ ਆ। ਉਹਦੇ ਵਿੱਚ ਤੁਸੀਂ ਨੇਚਰ ਨੂੰ ਇੰਨਾ ਸੋਹਣਾ ਐਕਸਪਲੋਰ ਕਰ ਸਕਦੇ ਹੋ ਕਿ ਹੋਰ ਕਿਸੇ ਵਹੀਕਲ 'ਚ ਤੁਸੀਂ ਇੱਦਾਂ ਨੇਚਰ ਨੂੰ ਐਕਸਪਲੋਰ ਨਹੀਂ ਕਰ ਸਕਦੇ। ਨਾਲੇ ਜਿੱਥੇ ਜੀ ਕੀਤਾ ਉੱਥੇ ਹੀ ਖਲੋਗੇ। ਹਾਂ, ਮੈਂ ਸੋਲੋ ਰਾਈਡਸ ਵੀ ਕਰਦਾ ਹਾਂ ਜੀ। ਮੈਂ ਆਪਣੇ ਟੈਂਟ ਨਾਲ ਲੈ ਕੇ ਜਾਂਦਾ। ਕੀ ਬਾਤ ਹੈ। ਔਰ ਮੇਰੇ ਕੋਲ ਆਪਣਾ ਸਟੋਵ ਵੀ ਹੈ ਤਾਂ ਫਿਰ ਖਾਣਾ ਵੀ ਬਣਾ ਲਈਦਾ। ਅੱਛਾ ਅੱਛਾ, ਜਦੋਂ ਤੁਸੀਂ ਇਸ ਤਰ੍ਹਾਂ ਜਾਂਦੇ ਹੋ, ਤੁਸੀਂ ਵਿਦੇਸ਼ ਤੱਕ, ਇੰਡੀਆ ਤੋਂ ਬਾਹਰ ਵੀ ਤੁਸੀਂ ਸਾਈਕਲਿੰਗ ਕਰਨ ਕੀਤੀ ਹੈ, ਉੱਥੇ ਜਾ ਕੇ ਜਦੋਂ ਅਸੀਂ ਆਪਣੀ ਇੱਕ ਡੈਸਟੀਨੇਸ਼ਨ ਜਿਹੜੀ ਤੁਸੀਂ ਸੋਚੀ ਉੱਥੇ ਪਹੁੰਚ ਗਏ, ਕਦੀ ਇੱਦਾਂ ਵੀ ਹੋਇਆ ਕਿ ਉੱਥੇ ਤੁਹਾਡੇ ਆਲੇ ਦੁਆਲੇ ਜਨਤਾ ਹੈ ਅਤੇ ਤੁਸੀਂ ਚਲੋ ਵੀ ਹੁਣ ਮੈਂ ਤੁਹਾਨੂੰ ਯੋਗਾ ਸਿਖਾਉਣਾ ਹੈ ਜਾਂ ਫਿਰ ਆਪਾਂ ਯੋਗਾ ਕਰੀਏ? ਮੈਮ ਅਗਰ ਕੋਈ ਪ੍ਰੋਬਲਮ 'ਚ ਹੈ ਜੀ, ਉਹਨੂੰ ਜ਼ਰੂਰਤ ਹੈ, ਗੱਲ ਪ੍ਰਾਇਰਟੀ ਦੀ ਹੈ, ਮੈਂ ਜ਼ਬਰਦਸਤੀ ਕਿਸੇ ਨੂੰ ਨਹੀਂ ਸਿਖਾ ਸਕਦਾ। ਅਗਰ ਕਿਸੇ ਦੀ ਪ੍ਰਾਇਰਟੀ, ਉਹਨੂੰ ਮੈਨੂੰ ਲੱਗਦਾ ਇਸ ਟਾਈਮ ਉਸ ਚੀਜ਼ ਦੀ ਉਹ ਸਟਰਗਲ ਕਰ ਰਿਹਾ ਉਸ ਸਿਚੁਏਸ਼ਨ ਨੂੰ ਹੈਂਡਲ ਕਰਨ ਲਈ, ਫਿਰ ਮੈਂ ਜ਼ਰੂਰ ਹੈਲਪ ਕਰਦਾ ਜੀ। ਅੱਛਾ, ਫੋਰਨ ਕੰਟਰੀਜ਼ ਦੇ ਵਿੱਚ ਯੋਗਾ ਦਾ ਜ਼ਿਕਰ ਆਇਆ ਤੁਹਾਡਾ, ਤੁਸੀਂ ਸਿਖਾਇਆ ਉੱਥੇ, ਕੋਈ ਉਹ ਐਕਸਪੀਰੀਅੰਸ ਤੁਹਾਡਾ ਆਪਣਾ? ਮੇਰਾ ਆਪਣਾ ਐਕਸਪੀਰੀਅੰਸ ਨਹੀਂ ਹੈ, ਬਹੁਤ ਆਰਟ ਆਫ ਲਿਵਿੰਗ ਟੀਚਰਸ ਹੈ ਜਿਨ੍ਹਾਂ ਨੇ ਕੰਮ ਕੀਤਾ ਹੈ, ਬ੍ਰਾਜ਼ੀਲ 'ਚ ਵੀ ਕੰਮ ਕੀਤਾ, ਕੰਬੋਡੀਆ 'ਚ ਜਿੱਦਾਂ ਗੁਰੂ ਜੀ ਨੇ ਕੰਮ ਕੀਤਾ, ਅਮੈਰੀਕਾ 'ਚ ਕੰਮ ਕੀਤਾ, ਔਰ ਹਰ ਉਹ ਦੇਸ਼ ਸੀਰੀਆ ਦੇ ਵਿੱਚ ਕੰਮ ਕੀਤਾ ਜਿੱਥੇ ਜ਼ਰੂਰਤ ਹੈ ਸ਼ਾਂਤੀ ਦੀ ਜਾਂ ਲੋਕਾਂ ਨੂੰ ਇਸ ਚੀਜ਼ ਦੀ ਗਿਆਨ ਦੀ ਲੋੜ ਹੈ, ਉੱਥੇ ਆਰਟ ਆਫ ਲਿਵਿੰਗ ਨੇ ਕੰਮ ਕੀਤਾ। ਰੋਹਿਤ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਯੋਗਾ ਦੀ, ਤਾਂ ਅਸੀਂ ਕਹਿੰਦੇ ਹਾਂ ਕਿ ਕਿਤੇ ਨਾ ਕਿਤੇ ਸਾਡੇ ਅੰਦਰ ਇਹ ਸਹਿਜ ਲੈ ਕੇ ਆਉਂਦਾ, ਸਬਰ ਲੈ ਕੇ ਆਉਂਦਾ, ਸ਼ਾਂਤੀ ਲੈ ਕੇ ਆਉਂਦਾ। ਦੂਜੇ ਪਾਸੇ ਟੈਕਨੋਲੋਜੀ ਦੀ ਗੱਲ ਕਰਦੇ ਤਾਂ ਕਹਿੰਦੇ ਜੀ ਆਰਟੀਫਿਸ਼ਲ ਇੰਟੈਲੀਜੈਂਸ ਆ ਗਈ ਹੈ, ਇੱਥੇ ਸੀ ਅਤੇ ਉਹ ਗਈ, ਕਿ ਤੁਹਾਨੂੰ ਕਿੰਨੀ ਸਪੀਡ ਦੇ ਉੱਤੇ ਜਵਾਬ ਮਿਲਦਾ। ਇਹਨਾਂ ਦੋਨਾਂ ਦਾ ਸੁਮੇਲ, ਖਾਸ ਕਰਕੇ ਅੱਜ ਕੱਲ੍ਹ ਦੇ ਨੌਜਵਾਨਾਂ ਲਈ, ਇਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਮੈਮ ਬ੍ਰੇਨ ਇੱਕੋ ਹੀ ਹੈ, ਦੋ ਤਰ੍ਹਾਂ ਕੰਮ ਕਰਦਾ, ਪੋਜ਼ਿਟਿਵਲੀ ਵੀ ਨੈਗੇਟਿਵਲੀ। ਜਿਹੜਾ ਕ੍ਰਿਮੀਨਲ ਹੈ ਉਹ 'ਚ ਵੀ ਟੈਲੈਂਟ ਹੁੰਦਾ, ਉਹ ਵੀ ਵੱਖਰੇ ਤਰੀਕੇ ਨਾਲ ਕੰਮ ਕਰ ਲੈਂਦਾ, ਉਹ ਵੀ ਆਈਡੀਆ ਲੱਭਦਾ ਕੋਈ ਨਾ ਕੋਈ ਪੁੱਠਾ ਕੰਮ ਕਰਨ ਲਈ ਤਾਂ ਸਹੀ ਕਰਨ ਲਈ ਵੀ। ਤਾਂ ਜਿਹੜਾ ਮੈਡੀਟੇਸ਼ਨ ਹੈ ਜਾਂ ਯੋਗ ਹੈ ਉਹ ਤੁਹਾਨੂੰ ਪੋਜ਼ਿਟਿਵਲੀ ਪਾਸੇ ਲੈ ਕੇ ਜਾਊਗਾ, ਔਰ ਤੁਹਾਨੂੰ ਇਹ ਨਹੀਂ ਕਿ ਉਹ ਤੁਹਾਡੇ ਇੰਟਰਲੈਕਟ ਨੂੰ, ਉਹ ਇੰਟਰਲੈਕਟ ਨੂੰ ਸ਼ਾਰਪ ਕਰੂਗਾ ਔਰ ਉਹਨੂੰ ਸਹੀ ਡਾਇਰੈਕਸ਼ਨ ਦਊਗਾ ਕਿ ਹਾਂ ਵੀ ਕਿੱਧਰ ਨੂੰ ਜਾਣਾ। ਜਦੋਂ ਆਦਮੀ ਗਿਆਨ 'ਚ ਹੁੰਦਾ ਨਾ, ਉਹ ਕਦੀ ਕਿਸੇ ਦਾ ਮਾੜਾ ਨਹੀਂ ਕਰਦਾ ਜੀ। ਰੋਹਿਤ ਜੀ, ਜਦੋਂ ਅਸੀਂ ਵੱਖ ਵੱਖ ਉਮਰ ਦੇ ਵਰਗਾਂ 'ਚ ਯੋਗਾ ਤੁਸੀਂ ਸਿਖਾਉਂਦੇ ਹੋ ਜਾਂ ਉਹਨਾਂ ਦੇ ਨਾਲ ਮਿਲਦੇ ਹੋ, ਕੋਈ ਖਾਸ ਫਰਕ ਜਿਹੜਾ, ਜਿਵੇਂ ਬੱਚੇ ਅਤੇ ਬਜ਼ੁਰਗ, ਇਹਨਾਂ 'ਚ ਕਿੰਨਾ ਕੁ ਗੈਪ ਹੈ? ਉਹ ਜਿਹੜਾ ਜਨਰੇਸ਼ਨ ਗੈਪ ਦਾ ਰੌਲਾ ਪੈਂਦਾ ਹੈ, ਇਹ ਯੋਗਾ 'ਚ ਵੀ ਆਉਂਦਾ ਹੈ? ਜਨਰੇਸ਼ਨ ਗੈਪ ਹੈ ਜੀ, ਜਨਰੇਸ਼ਨ ਗੈਪ ਹੈ ਮੈਮ, ਯੈਸ ਇਹ ਆਉਂਦਾ ਹੈ ਜੀ, ਬਿਲਕੁਲ ਆਉਂਦਾ ਜੀ। ਹੁਣ ਜਦੋਂ ਅਸੀਂ ਬੱਚਿਆਂ ਨੂੰ ਆਰਟ ਆਫ ਲਿਵਿੰਗ ਦੇ ਵੱਖਰੇ ਵੱਖਰੇ ਕੋਰਸ ਹੈ, ਛੋਟੇ ਬੱਚਿਆਂ ਨੇ ਆਰਟ ਐਕਸਲ ਹੈ, ਉਹ ਤੋਂ 13 to 15 ਹੈਗਾ ਯੈਸ, ਫਿਰ ਯੂਥ ਦੇ ਅਲੱਗ ਕੁਸ਼ਚਨਸ ਹੈ ਉਹਨਾਂ ਵਾਸਤੇ ਯੈਸ ਪਲੱਸ ਹੈ,
ਫਿਰ ਜਿਹੜੇ 18 ਤੋਂ ਉੱਪਰ ਹੈ ਉਹਨਾਂ ਦਾ ਹੈਗਾ ਆਪਣਾ ਹੈਪੀਨੈਸ ਪ੍ਰੋਗਰਾਮ। ਤੋ ਅਲੱਗ ਅਲੱਗ ਪ੍ਰੋਗਰਾਮ ਡਿਜ਼ਾਈਨ ਕੀਤੇ ਇਸੀ ਕਰਕੇ ਕਿ ਹਾਂ ਵੀ ਹਰੇਕ ਦੇ ਆਪਣੀ ਜ਼ਰੂਰਤ ਹੈ, ਹਰੇਕ ਦੇ ਆਪਣੇ ਕੁਐਸਚਨਸ ਹੈ। ਹੁਣ ਇੱਕ 15 ਸਾਲ ਦਾ ਬੱਚਾ, ਉਹਦੇ ਕੁਐਸਚਨਸ ਅਲੱਗ ਹੈ। ਜਦੋਂ ਉਹ ਟੀਮ ਦੇ ਵਿੱਚ ਆਉਂਦਾ ਆ ਤਾਂ ਨੋਰਮਲੀ ਗੁਰੂ ਜੀ ਵੀ ਕਹਿੰਦੇ ਆ ਕਿ ਅਗਰ ਉਹ ਤੁਸੀਂ ਉਸ ਟਾਈਮ ਆਪਣੇ ਬੱਚੇ ਨੂੰ ਧਿਆਨ ਨਹੀਂ ਦਿੰਦੇ, ਇੱਕ ਛੋਟੀ ਜਿਹੀ ਗੱਲ ਹੈ, ਬਹੁਤ ਅੱਛੀ ਹੈ ਪੇਰੈਂਟਸ ਵਾਸਤੇ, ਕਿ ਅਗਰ ਅਸੀਂ ਉਸ ਟਾਈਮ ਆਪਣੇ ਬੱਚਿਆਂ ਦਾ ਸਵਾਲ ਦਾ ਆਂਸਰ ਨਹੀਂ ਦਿੰਦੇ ਤਾਂ ਉਹਨਾਂ ਦਾ ਆਂਸਰ ਉਹ ਆਪਣੇ ਦੋਸਤਾਂ ਕੋਲ ਲੱਭਦਾ, ਤਾਂ ਉਹ ਆਂਸਰ ਉਨਾ ਕੀ ਹੋਣਾ ਜਿੰਨਾ ਕੁ ਉਸ ਬੱਚੇ ਦਾ ਐਕਸਪੀਰੀਅੰਸ ਹੈ ਜੀ। ਤਾਂ ਬੈਟਰ ਹੈ ਤੁਸੀਂ ਆਪਣੇ ਬੱਚੇ ਨੂੰ ਉਸ ਟਾਈਮ ਉਹ ਟਾਈਮ ਦਿਓ ਔਰ ਉਹਨਾਂ ਦੇ ਕੁਐਸਚਨਸ ਦਾ ਆਂਸਰ ਦਿਓ, ਤਾਂ ਕਿ ਉਹ ਸਹੀ ਡਾਇਰੈਕਸ਼ਨ ਵੱਲ ਜਾ ਸਕੇ, ਨਹੀਂ ਤਾਂ ਫਿਰ ਉਹ ਡਾਇਰੈਕਸ਼ਨ ਹੀ ਅਲੱਗ ਹੋ ਜਾਏਗਾ। ਅੱਛਾ ਰੋਹਿਤ ਜੀ, ਜਦੋਂ ਅਸੀਂ ਔਰਤਾਂ ਦੀ ਗੱਲ ਕਰਦੇ ਹਾਂ, ਬਹੁਤ ਸਾਰਾ ਕੰਮ ਹੋ ਰਿਹਾ ਔਰਤਾਂ ਦੀ ਵਿਕਾਸ ਵਾਸਤੇ, ਔਰ ਔਰਤਾਂ ਖੁਦ ਵੀ ਬਹੁਤ ਜ਼ਿਆਦਾ ਇਸ ਦੇ ਵਿੱਚ ਹਿੱਸੇਦਾਰੀ ਪਾ ਰਹੀਆਂ ਨੇ। ਗੱਲ ਆਉਂਦੀ ਹੈ ਕਿ ਸਵੇਰੇ ਰਸੋਈ 'ਚ ਕੰਮ ਕਰ ਰਹੀਆਂ ਨੇ, ਦਫ਼ਤਰ ਜਾ ਰਹੀਆਂ ਨੇ, ਕਿ ਕੋਈ ਵੀ ਵੇਲਾ ਐਸਾ ਅਸੀਂ ਕਿਸੇ ਵੀ ਵੇਲੇ ਯੋਗਾ ਕਰ ਸਕਦੇ ਹਾਂ, ਜਾਂ ਕੋਈ ਇੱਕ ਮਿੱਥਿਆ ਸਮਾਂ ਹੈ ਜਿਸ ਦੇ ਵਿੱਚ ਯੋਗਾ ਕਰਨਾ ਹੈ ਅਤੇ ਉਹਦਾ ਜ਼ਿਆਦਾ ਅਸਰ ਹੋਏਗਾ? ਮੈਮ ਦੇਖੋ, ਯੋਗਾ 3 ਲੈਵਲ 'ਚ ਐਨਰਜੀ ਨੂੰ ਵੀ ਡਿਵਾਈਡ ਕਰਦਾ ਜੀ। ਜਦੋਂ ਬੋਡੀ ਦੀ ਐਨਰਜੀ ਲੋਅ ਹੁੰਦੀ ਉਹਨੂੰ ਕਹਿੰਦੇ ਤਾਮਸਿਕ, ਜਦੋਂ ਹਾਈ ਹੁੰਦੀ ਉਹ ਰਾਜਸਿਕ ਹੁੰਦੀ ਹੈ। ਤਾਂ ਉਸ ਐਨਰਜੀ ਨੂੰ ਕਨਵਰਟ ਕਰਨਾ, ਚੈਨਲਾਈਜ਼ ਕਰਨਾ, ਉਹਨੂੰ ਸਾਤਵਿਕ ਕਹਿੰਦੇ ਆ। ਮਤਲਬ ਉਸ ਟਾਈਮ ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ। ਅਗਰ ਕੋਈ ਲੇਡੀ ਕੰਮ ਕਰ ਰਹੀ ਹੈ, ਉਹਦੀ ਬੋਡੀ ਦੀ ਐਨਰਜੀ ਬਣਦੀ ਹੈ। ਅਗਰ ਲੋਅ ਹੈਗੀ ਹੈ ਤਾਂ ਪ੍ਰਾਣਾਯਾਮ ਕਰ ਸਕਦੇ ਆ ਆਪਣਾ ਕੰਮ ਖਤਮ ਹੋਣ ਤੋਂ ਪਹਿਲਾਂ, ਪਰ ਖਾਲੀ ਪੇਟ ਹੋਣਾ ਚਾਹੀਦਾ ਉਹਦੇ ਵਿੱਚ। ਉਹ 11 ਵਜੇ ਵੀ ਕਰ ਸਕਦੇ ਆ, 12 ਵਜੇ ਵੀ ਕਰ ਸਕਦੇ ਆ, ਜਦੋਂ ਉਹ ਫੀਲ ਕਰਦੇ ਆ। ਔਰ ਇਹਦੀ ਖੂਬਸੂਰਤੀ ਇਹ ਹੈ ਕਿ ਸਿਰਫ ਦਿਨ ਦੇ ਵਿੱਚ ਕਿਤੇ ਵੀ ਤੁਸੀਂ ਕਰ ਸਕਦੇ ਹੋ, ਔਰ ਕੋਈ ਵੀ ਵਰਗ ਦਾ ਬੰਦਾ ਕਰ ਸਕਦਾ ਜੀ। ਰੋਹਿਤ ਜੀ, ਜਦੋਂ ਅਸੀਂ ਯੋਗਾ ਦੀ ਗੱਲ ਕਰਦੇ ਹਾਂ, ਯੋਗਾ ਕਰਨਾ, ਅਤੇ ਕਈ ਵਾਰੀ ਇੰਝ ਹੁੰਦਾ ਕਿ ਅੱਜ ਕੱਲ੍ਹ ਤਾਂ ਯੂਟਿਊਬ ਦਾ ਦੌਰ ਹੈ, ਮੋਬਾਈਲ ਦੇ ਉੱਤੇ ਦੇਖਿਆ ਅਤੇ ਚਟਾਈ ਵਿਛਾਈ ਅਤੇ ਕਰਨਾ ਸ਼ੁਰੂ ਕਰਤਾ। ਕਿਸ ਹੱਦ ਤੱਕ ਇਹ ਜਾਇਜ਼ ਆ ਕਿ ਅਸੀਂ ਆਪਣੇ ਆਪ ਹੀ ਯੋਗਾ ਕਰਨਾ ਸ਼ੁਰੂ ਕਰ ਦਈਏ? ਕਿ ਇੱਕ ਇੰਸਟਰਕਟਰ ਦਾ ਹੋਣਾ, ਸਾਨੂੰ ਸਿਖਾਉਣਾ, ਇਹ ਕਿੰਨਾ ਕੁ ਮਾਇਨੇ ਰੱਖਦਾ? ਮੈਮ, ਮਹਾਰਿਸ਼ੀ ਪਤੰਜਲੀ ਨੇ ਇਹ ਯੋਗ ਲੈ ਕੇ ਆਏ ਸੀਗੇ। ਉਹਨਾਂ ਨੇ ਸਭ ਤੋਂ ਬੈਸਟ ਨੌਲੇਜ, ਮਤਲਬ ਇਹ 'ਤੇ ਰਿਸਰਚ ਕੀਤੀ ਹੈ। ਅਗਰ ਕਿਸੇ ਨੇ ਜਾਣਨਾ ਹੋਵੇ ਯੋਗਾ ਕੀ ਹੈ, ਅੱਜ ਕੱਲ੍ਹ ਬਿਲਕੁਲ ਤੁਹਾਡੀ ਗੱਲ ਸਹੀ ਹੈ, ਯੂਟਿਊਬ 'ਤੇ ਦੇਖ ਕੇ ਅਸੀਂ ਕਰਨ ਲੱਗ ਜਾਂਦੇ ਹਾਂ। ਉਹ ਕਹਿੰਦੇ ਹੈ ਯੋਗ ਉਦੋਂ ਹੈ ਜਦੋਂ ਤੁਸੀਂ ਪ੍ਰੈਜੈਂਟ ਮੂਮੈਂਟ 'ਚ ਹੋ ਜੀ। ਯੋਗ ਕੋਈ ਆਸਨ ਨਹੀਂ ਹੈ, ਯੋਗ ਹੈ ਤੁਹਾਡਾ ਮਾਇੰਡ, ਬ੍ਰੈਥ ਐਂਡ ਬੋਡੀ ਦਾ ਇੱਕ ਜੋੜ। ਜੋ ਤਿੰਨੋਂ ਚੀਜ਼ਾਂ ਰਿਦਮ 'ਚ ਹੋਣਗੀਆਂ ਤਦੀ ਯੋਗ ਹੁੰਦਾ ਜੀ। ਔਰ ਤੁਸੀਂ ਜਦੋਂ ਇਸ ਅਵੇਅਰਨੈਸ ਨਾਲ ਕਰੋਗੇ ਯੋਗ, ਤੁਸੀਂ ਬ੍ਰੀਦ ਇਨ ਕਰ ਰਹੇ ਹੋ, ਮੈਂ ਹੁਣ ਇੱਦਾਂ ਨੋਰਮਲ ਬਾਂਹ ਚੱਕ ਲਈ, ਇਹ ਵੀ ਇੱਕ ਆਸਨ ਹੋ ਗਿਆ, ਪਰ ਇਹ ਆਸਨ ਨਹੀਂ ਹੈ, ਯੋਗ ਨਹੀਂ ਹੈ। ਯੋਗ ਉਦੋਂ ਹੈ ਜਦੋਂ ਮੈਨੂੰ ਬ੍ਰੀਦ ਨਾਲ ਜੋੜ ਰਿਹਾ, ਜਦੋਂ ਮੈਂ ਬ੍ਰੀਦ ਨਾਲ ਜੋੜ ਰਿਹਾ, ਮੇਰਾ ਪੂਰਾ ਧਿਆਨ ਉਸ ਮਸਲ ਵੱਲ ਵੀ ਹੈ, ਪ੍ਰੈਜੈਂਟ ਮੂਮੈਂਟ 'ਚ ਵੀ ਹੈ, ਔਰ ਰਿਦਮ ਵੀ ਹੈ ਇੱਕ ਬੋਡੀ ਦੇ ਵਿੱਚ ਜੀ। ਉਹ ਪਰਫੈਕਟ ਯੋਗ ਹੈ ਜੀ, ਔਰ ਇਹ ਯੂਟਿਊਬ 'ਤੇ ਮਿਸਿੰਗ ਹੈ। ਇਹ ਬਿਲਕੁਲ ਸਹੀ ਗੱਲ ਆਖੀ ਹੈ ਕਿ ਇਹ 'ਚ ਵੀ ਬਿਲਕੁਲ ਕੋਈ ਰਾਏ ਨਹੀਂ, ਦੋ ਰਾਵਾਂ ਨਹੀਂ, ਜਿਵੇਂ ਅਸੀਂ ਕਹਿੰਦੇ ਹਾਂ ਕਿ ਜਦੋਂ ਵੀ ਅਸੀਂ ਯੋਗਾ ਕਰਨਾ ਹੈ ਤਾਂ ਸਾਨੂੰ ਬਹੁਤ ਖਾਸ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਕਿਸੇ ਨਾ ਕਿਸੇ ਮਾਹਿਰ ਤੋਂ ਜਾਣ ਕੇ ਸਿੱਖ ਕੇ ਫਿਰ ਯੋਗਾ ਕਰੀਏ, ਕਿਉਂਕਿ ਕਈ ਵਾਰ ਸਾਡੀ ਸਿਹਤ ਜਿਹੜੀ ਹੈ ਉਹ ਨਹੀਂ ਅਲਾਓ ਕਰਦੀ। ਸਾਨੂੰ ਕੁਝ ਇੱਕ ਆਸਨ ਐਸੇ ਹੋ ਸਕਦੇ ਕਿ ਅਸੀਂ ਉਹ ਨਹੀਂ ਕਰ ਸਕਦੇ, ਅਤੇ ਰਾਏ ਲੈ ਲੈਣਾ ਬਹੁਤ ਜ਼ਰੂਰੀ ਹੈ। ਰੋਹਿਤ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਇਸ ਯਕੀਨ ਦੇ ਨਾਲ ਕਿ ਸਾਡੇ ਸੁਣਨ ਵਾਲਿਆਂ ਨੂੰ ਵੀ ਬਹੁਤ ਅੱਛਾ ਲੱਗੇਗਾ, ਗੱਲ ਕੰਨੀ ਪਏਗੀ, ਅਤੇ ਜੋ ਸਾਡਾ ਥੀਮ ਹੈ ਫਰੋਮ ਲਿਸਨਰਸ ਟੂ ਲਰਨਰਸ, ਕਿ ਸੁਣਨ ਵਾਲੇ ਸਾਡੇ ਸਰੋਤਾ ਜ਼ਰੂਰ ਸਿੱਖਣਗੇ, ਯੋਗਾ ਕਰਨਗੇ, ਯੋਗਾ ਦੇ ਨਾਲ ਜੁੜਨਗੇ। ਇਸ ਦੇ ਨਾਲ ਹੀ ਰੋਹਿਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ, ਬਹੁਤ ਅੱਛਾ ਲੱਗਾ ਮੈਨੂੰ ਵੀ।